ਸਾਈਆਂ ਦੇ ਦਰ ਤੋਂ, ਉਹ ਸਾਈਆਂ ਦੇ ਦਰ ਤੋਂ ਜੀ, ਸਾਈਆਂ ਦੇ ਦਰ ਤੋਂ ਮਿਲਦੇ ਨੇ ਸਾਈਆਂ ਦੇ ਦਰ ਤੋਂ ਮਿਲਦੇ ਨੇ। ਹੱਕਦਾਰ ਨਿਆਮਤ ਦਾ ਜੋ ਦਿਲੋਂ ਅਸਲ ਵਿੱਚ ਚੁੱਕਿਆ,
बंदे छड़ा दे पूरी वालिया बंदी छोड़ तेरा नाम गए मेरे बंदे छड़ा दे पूरी वालिया बंदी छोड़ तेरा नाम गए छोड़ तेरा नाम है मेरे बंदे छड़ा दे पूरी वालिया बंदी छोड़ तेरा नाम है गरीब जूनी संकट मेट गए आंदे मुख नहीं आए ऐसा सतगुर से ही जम से नीरज में ना मोर
ਦਾਸ ਸਾਹਿਬ ਜੀ ਕੀ ਦਇਆ ਸੇ ਸ੍ਰੀ ਅਨੰਦ ਸਾਹਿਬ ਸੰਪੂਰਨ ਹੋਏ ਸਤ ਸਾਰੇ ਸਤ ਸਾਰੇ ਸਤ ਸਾਰੇ ਪੂਰਨ ਰਮ ਕੇ ਪਾਦ ਦਾਨ ਸੁਣਦੇ ਸ਼ੋਕਰ ਦੇਵਦਾਸ ਮਨੀਰ ਕੀ ਰਚਿਓ ਬਾਣੀ ਦੇ ਸ਼੍ਰੀ ਅਖੰਡ ਪਾਠ ਬਾਣੀ ਦਾ ਵਿਸਤਾਰ ਉਹ ਵਿੱਚ
प्रचार प्रसार साडे गरीबदासी संपर्दा दे विच सतगुरां दे संगतां अंसां नूं इक नया मोड़ दे के गरीबदासी संपर्दा दे विच अनंतां ही प्राणियां नूं सहब नाल जोड़न वाले युग पुरश गुरु ब्रह्म सागर जी धुनी वाले महाराज जी साहब जी की अवतार नगरी श्री राम गुरधाम के इस दरबार में प्रगट करने वाले सतगुरु जी के परम शिष्य पूजनीक श्री स्वामी संत राम महाराज जी सतगुरु धुनी वाले ब्रह्म सागर महाराज जी के शिष्य मंडली के प्रमुख शिष्य परमादनीय पूजनीक श्री स्वामी लालदास महाराज श्री नकवा साहब धाम वाले महाराज जी सतगुर बंदी छोर साहब महाराज के दरबार में साहब जी की अति पावन जयंती अवतार उत्सव के शुभ मौके पर पहुंचे हुए साडे महान पुरश परम पूजनीक परमादरणीय महान पुरश स्वामी वामदेव महाराज जी जिन्हां दी साजी नवाजी संत मंडली मंडली दे मंडलेश्वर पूजनीक स्वामी बलजिंदर सिंह महाराज जी साडे परम पूजनीय परमादरणीय स्वामी जगदीश आनंद महाराज श्री जलूर साहब धाम वाले उन्हां दे पोते शिष्य पूजनीक स्वामी स्वरूपानंद महाराज के शिष्य पूजनीक श्री गुरबख्श जी महाराज और भी जहां तहां ते आए हुए महान पुरश सतगुर बंदी छोर महाराज के दरबार में सतगुरु जी के अवतार उत्सव की शुभारंभ से पहुंची हुई सतगुरु की प्यारी लाडली साध संगतियो बहुत बहुत खुशी है कि अज असी अपने इस देव अपने सतगुरु देव जिन्होंने महान दया कृपा करके इस धरती से अवतार लेके अनंता ही प्राणियों को उतारन वास्ते संसार में पदार्पण किया अवतार धारण किया ऐसे बंदीश्वर महाराज जी का 156वां अवतार उत्सव मनाने वास्ते बंदीश्वर महाराज के दरबार में एकत्रित हो रहे ऐसे शुभ मौके पर जिथे सतगुरु साहब जी महाराज ने श्री कृष्ण जन्माष्टमी वाले दिन इस धरती पर प्रगट हो गए अवतार लिया अनंत ही प्राणियों को दान वास्ते सतगुरु जी आए वो शुभ घड़ी वो शुभ दिन वो शुभ मुहूर्त वो एक महान उत्सव द्वापर युग तो ही चलिया आ रहा है श्री कृष्ण जन्माष्टमी भगवान श्री कृष्ण चंद्र महाराज जी जेडे कि द्वापर युग के मुख अवतार 24 अवतारों के प्रमुख अवतार 16 कला संपूर्ण संसार में अनंत ही प्राणियों प्रभु के चरणों नाल जोड़न वाले धर्म की स्थापना करने वाले दुष्टों का नाश करने वाले संसार में शांति कायम करने वाले भगवान श्री कृष्ण चंद्र महाराज जी का अवतार उत्सव है भगवान का अवतार उत्सव है और सतगुरु जी का अवतार उत्सव है जेडे सतगुरु जीवां दी मंद सुनाने वास्ते संसार में आए हैं पंजा दस्त कबीर का सिर पर रखो हंस जम के कर जंपे नहीं उधर जात है बस ओ कबीर जिसका पंजा सिर ते रखन नाल
ਜਿਸ ਦੇ ਪ੍ਰਤੀ ਹਿਰਦੇ ਸ਼ਰਧਾ ਧਾਰਨ ਕਰਨ ਦੇ ਨਾਲ ਜਮਾਂ ਦੀ ਦਰਾਸ ਮਿਟ ਜਾਂਦੀ ਹੈ। ਇੱਕ ਪ੍ਰਾਣੀ ਦੀ ਬਦੌਲਤ ਪੂਰੇ ਵੰਸ਼ ਦਾ ਉਧਾਰ ਹੋ ਜਾਂਦਾ ਹੈ। ਐਸੇ ਮੋਕਸ਼ ਦੇ ਦਾਤਾ ਸਤਿਗੁਰੂ ਸੰਤ ਫਕੀਰ ਮੰਦੀ ਸ਼ੋਰ ਮਹਾਰਾਜ, ਜਿਹਨਾਂ ਨੂੰ ਸਤਿਗੁਰ ਗਰੀਬ ਦਾਸ ਮਹਾਰਾਜ ਜੀ ਕਹਿੰਦੇ ਹਨ, ਅਨੰਤ ਕੋਟ ਬ੍ਰਹਮੰਡ ਮੇ ਬੰਦੀ ਛੋੜ ਕਹਾਏ, ਸੋ ਤੋਂ ਪੁਰਸ਼ ਕਬੀਰ ਹੈ ਜਿਨਨੀ ਜਨਿਆ ਨਾ ਮਾਏ। ਉਹ ਬੰਦੀ ਛੋੜ ਜਿਹੜੇ ਅਨੰਤਾਂ ਕਰੋਨਾ ਬ੍ਰਹਮੰਡਾਂ ਦੇ ਵਿੱਚ ਜੀਵਾਂ ਦੀ ਮਨ ਸੁਕਾਉਣ ਵਾਸਤੇ ਆਉਂਦੇ ਹਨ, ਐਸੇ ਪੁਰਸ਼ ਕਬੀਰ ਸਾਹਿਬ ਮਹਾਰਾਜ ਇਹ ਜਗਤ ਨੂੰ ਗਰੀਬ ਦਾਸ ਮਹਾਰਾਜ ਦੇ ਰੂਪ 'ਚ ਆਏ ਹਨ, ਜਿਨ੍ਹਾਂ ਨੇ ਇਸ ਅੰਮ੍ਰਿਤਮਈ ਬਾਣੀ ਦੀ ਰਚਨਾ ਕੀਤੀ ਹੈ। ਇਲਾਹੀ ਬਾਣੀ, ਧੁਰਦੀ ਬਾਣੀ, ਬ੍ਰਹਮ ਬਾਣੀ ਸ਼੍ਰੀ ਦਰਬਾਰ ਸਾਹਿਬ ਮਹਾਰਾਜ, ਜਿਸ ਨੂੰ ਬੜਾ ਉੱਚਾ ਅਹੁਦਾ ਦਿੰਦੇ ਹੋਏ ਸ਼ਤਰ ਨਾਲ ਚਮਰ ਨਾਲ ਸਤਿਕਾਰਦੇ ਹੋਏ ਸਤਿਗੁਰੂ ਬ੍ਰਹਮ ਸਾਗਰ ਦੀ ਗੋਰੀ ਵਾਲੇ ਮਹਾਰਾਜ ਨੇ ਬਾਣੀ ਨੂੰ ਪ੍ਰਗਟ ਕੀਤਾ ਹੈ ਸੰਸਾਰ ਵਿੱਚ ਸਾਰੀਆਂ ਸੰਗਤਾਂ ਵਿੱਚ। ਇਹ ਤਿੰਨੇ ਸਤਿਗੁਰੂ ਜੋ ਇੱਕ ਦੂਸਰੇ ਨਾਲ ਇਤਿਹਾਸਕ ਤੌਰ 'ਤੇ ਜੁੜੇ ਹੋਏ ਹਨ, ਇਹ ਤਿੰਨੇ ਅਵਤਾਰ ਇੱਕ ਦੂਸਰੇ ਨਾਲ ਜੁੜੇ ਹੋਏ ਹਨ। ਤਿੰਨ ਅਵਤਾਰ ਇੱਕ ਹੀ ਸ਼੍ਰੰਖਲਾ ਹੈ, ਜਿਨ੍ਹਾਂ ਨੂੰ ਅਸੀਂ ਬੰਦੀ ਛੋੜ ਮਹਾਰਾਜ ਕਹਿੰਦੇ ਹਾਂ। ਐਸੇ ਬੰਦੀ ਛੋੜ ਮਹਾਰਾਜ ਜੀਵਾਂ ਦੀ ਮਨ ਸੁਣਾਉਣ ਵਾਸਤੇ ਆਏ, ਜਿਸ ਦਿਨ ਭਗਵਾਨ ਨੇ ਅਵਤਾਰ ਲਿਆ। ਸੋ ਦੋ ਉਤਸਵ ਜਿਹੜੇ ਇਕੱਠੇ ਹਨ, ਭਗਵਾਨ ਦਾ ਅਵਤਾਰ ਉਤਸਵ ਔਰ ਬੰਦੀ ਛੋੜ ਮਹਾਰਾਜ ਦਾ ਅਵਤਾਰ ਉਤਸਵ, ਦੋ ਉਤਸਵ ਇਕੱਠੇ ਮਨਾਉਣ ਵਾਸਤੇ ਅਸੀਂ ਅੱਜ ਸਤਿਗੁਰਾਂ ਦੇ ਦਰਬਾਰ ਵਿੱਚ ਇਕੱਠੇ ਹੋਏ ਹਾਂ। ਇਸ ਖੁਸ਼ੀ ਵਿੱਚ ਸਾਡੇ ਗੁਰੂਆਂ ਦੇ ਹੁਕਮ ਨਾਲ ਪੂਜਨੀਕ ਇਸ ਰਾਮ ਪ੍ਰਧਾਮ ਦੇ ਪਰਮ ਤੀਰਥ ਨੂੰ ਪ੍ਰਗਟ ਕਰਕੇ ਹੁਕਮ ਬਖਸ਼ਣ ਵਾਲੇ ਇਸ ਦਰਬਾਰ ਦੇ ਸੰਸਥਾਪਕ ਪੂਜਨੀਕ ਸਵਾਮੀ ਸੰਤ ਰਾਮ ਮਹਾਰਾਜ ਜੀ ਨੇ 70 ਸਾਲ ਪਹਿਲਾਂ ਇਸ ਪਰੰਪਰਾ ਨੂੰ ਚਲਾਇਆ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਬਹੁਤ ਹੀ ਧੂਮਧਾਮ ਦੇ ਨਾਲ ਰਾਮਪੁਰ ਦੇ ਵਿੱਚ ਮਨਾਈ ਜਾਵੇਗੀ। ਉਹੀ ਮਰਿਆਦਾ ਗੁਰਦੇਵ ਮਹਾਰਾਜ ਨੇ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਨਿਭਾਈ ਹੈ, ਉਸੀ ਮਰਿਆਦਾ ਨੂੰ ਸਾਡੇ ਬ੍ਰਹਮ ਸਾਗਰ ਸੰਤ ਚੰਦ ਟਰੱਸਟ ਵੱਲੋਂ, ਸਮੂਹ ਨਗਨ ਵਾਸੀ ਸੰਗਤ ਵੱਲੋਂ, ਬਾਹਰੀਆਂ ਸਾਰੀਆਂ ਹੀ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਸਤਿਗੁਰੂ ਜੀ ਦਾ ਅੱਜ ਅਸੀਂ ਅਵਤਾਰ ਉਤਸਵ ਮਨਾਉਣ ਵਾਸਤੇ ਸਤਿਗੁਰ ਦੇ ਦਰਬਾਰ ਵਿੱਚ ਹਾਜ਼ਰ ਹੋਏ ਹਾਂ। ਬੰਦੀ ਛੋੜ ਮਹਾਰਾਜ ਦਾ ਇਹ ਅਵਤਾਰ ਅਸਥਾਨ ਪਰਮ ਤੀਰਥ ਹੈ, ਪਰਮ ਦਰਬਾਰ ਹੈ। ਗਰੀਬ ਧਨ ਜਨਨੀ ਧਨ ਭੂਮੀ ਧਨ ਧਨ ਨਗਰੀ ਧਨ ਦੇਸ਼ ਧਨ ਕਰਨੀ ਧਨ ਕੁੱਲ ਧਨ ਜਹਾਂ ਸਾਧੂ ਪ੍ਰਵੇਸ਼ ਧਨ ਵੈ ਗਾਮ ਧਨ ਵੈ ਦੇਸ਼ ਗਾਮ ਪਰਪਟਨ ਜਨਮੇ ਸੰਤ ਦਿਆਲ। ਦਿਆਲ ਪੁਰਸ਼ ਨੇ ਜੀਵਾਂ ਦੀ ਮਨ ਸੁਣਾਉਣ ਵਾਸਤੇ ਅਵਤਾਰ ਲਿਆ ਇਸ ਧਰਤੀ ਨੂੰ। ਗਰੀਬ ਦਾਸ ਮਹਾਰਾਜ ਦੀ ਬਾਣੀ ਦੇ ਅਨੁਸਾਰ ਵਾਰ ਵਾਰ ਧਨ ਧਨ ਕਹਿ ਕੇ ਸਤਿਗੁਰੂ ਜੀ ਨੇ ਐਸੀ ਧਰਤੀ ਦੀ ਉਸਤਤੀ ਕੀਤੀ ਹੈ ਜਿੱਥੇ ਸਤਿਗੁਰੂ ਜੀ ਆਪ ਪ੍ਰਗਟ ਹੁੰਦੇ ਹਨ। ਸੋ ਇਹ ਬੰਦੀ ਛੋੜ ਮਹਾਰਾਜ ਦਾ ਪਾਵਨ ਦਰਬਾਰ ਹੈ। ਇਸ ਦਰਬਾਰ ਵਿਖੇ ਸਤਿਗੁਰਾਂ ਦੇ ਅਵਤਾਰ ਉਤਸਵ 'ਤੇ ਸਤਿ ਸ਼੍ਰੀ ਅਖੰਡ ਪਾਠ ਪਰਸੋਂ ਨੂੰ ਸੰਪੂਰਨ ਹੋਣਗੇ। 156ਵਾਂ ਅਵਤਾਰ ਉਤਸਵ ਹੈ। ਇੱਕ ਪਾਠ ਦੇ ਭੋਗ ਸਰਵਪ੍ਰਥਮ ਪਾਏ ਗਏ ਹਨ, 6 ਸ਼੍ਰੀ ਅਖੰਡ ਪਾਠ ਕੁਛ ਹੀ ਦਿਨ ਵਿੱਚ ਪ੍ਰਾਰੰਭ ਹੋ ਰਹੇ ਹਨ, ਜਿਨ੍ਹਾਂ ਦੀ ਸੰਪੂਰਨਤਾ ਪਰਸੋਂ ਨੂੰ 10 ਵਜੇ ਸ਼ੁਰੂ ਹੋ ਜਾਵੇਗੀ। ਤਾਂ ਲੈ ਕੇ ਇਸ ਧਰਤੀ ਨੂੰ ਬੜਾ ਉੱਚਾ ਸੁੱਚਾ ਦਰਜਾ ਬਖਸ਼ਿਆ ਹੈ,
ਉੱਥੇ ਛੋਟੀ ਅਵਸਥਾ ਤੋਂ ਹੀ ਲੈ ਕੇ ਕੁਟੀਆ ਵਾਲੇ ਦਰਬਾਰ ਜਿਹੜਾ ਕਿ ਸਤਿਗੁਰੂ ਜੀ ਦਾ ਬਚਪਨ ਦਾ ਨਿਵਾਸ ਸਥਾਨ ਹੈ, ਤਪ ਸਥਾਨ ਹੈ, ਉਸ ਦਰਬਾਰ ਵਿੱਚ ਵੀ ਸਤਿਗੁਰਾਂ ਦੇ ਅਵਤਾਰ ਸਿੱਟੇ ਸਹਿਜ ਪਾਠ ਸ਼ੁਰੂ ਹੋ ਰਹੇ ਹਨ, ਜਿਸ ਦੇ ਪਾਸੇ ਨੂੰ ਭੋਗ ਪਾਏ ਜਾਣਗੇ। ਸੋ ਬਾਣੀ ਦੇ ਅੱਠ ਪਾਠਾਂ ਦੇ ਜਾਪ, ਛੇ ਅਖੰਡ ਪਾਠ ਤੋਂ ਸਹਿਜ ਪਾਠ, ਅੱਠ ਪਾਠਾਂ ਦੇ ਜਾਪ ਸਤਿਗੁਰੂ ਜੀ ਦੇ ਅਵਤਾਰ ਸਿੱਟੇ ਸੰਪੂਰਨ ਹੋਣਗੇ। ਇਹ 10 ਵਜੇ ਤੋਂ ਲੈ ਕੇ ਅੱਜ ਪਰਸੋਂ ਨੂੰ 1 ਵਜੇ ਤੱਕ ਲਗਭਗ 51 ਘੰਟੇ ਦਾ ਸਤਿਗੁਰੂ ਜੀ ਦਾ ਅਵਤਾਰ ਉਤਸਵ ਦਾ ਸਮਾਗਮ ਹੈ। ਇਸ ਵਿੱਚ ਵਿਭਿੰਨ ਕਾਰਿਕ੍ਰਮਾਂ ਦੇ ਨਾਲ ਇਸ ਉਤਸਵ ਨੂੰ, ਪ੍ਰੋਗਰਾਮ ਨੂੰ ਟਰੱਸਟ ਵੱਲੋਂ, ਸੰਗਤਾਂ ਵੱਲੋਂ ਸਾਂਝੇ ਰੂਪ ਵਿੱਚ ਮਨਾਇਆ ਜਾਵੇਗਾ, ਜਿੱਥੇ ਬਾਣੀ ਦੇ ਜਾਪ ਹੋ ਰਹੇ ਹਨ ਉੱਥੇ ਅੱਜ ਔਰ ਕੱਲ੍ਹ ਦੋਨੇ ਦਿਨਾਂ ਵਿੱਚ 4 ਭਾਗਾਂ ਦੇ ਵਿੱਚ ਸਤਿਗੁਰੂ ਜੀ ਦੀ ਅਵਤਾਰ ਲੀਲਾ, ਸਤਿਗੁਰੂ ਕਬੀਰ ਸਾਹਿਬ ਮਹਾਰਾਜ, ਸਤਿਗੁਰੂ ਗਰੀਬਦਾਸ ਮਹਾਰਾਜ ਜੀ, ਸਤਿਗੁਰੂ ਬ੍ਰਹਮ ਸਾਗਰ ਜੀ ਪੁਰੀ ਵਾਲੇ ਮਹਾਰਾਜ ਦੀ ਅਵਤਾਰ ਲੀਲਾ ਦੀ ਕਥਾ 4 ਭਾਗਾਂ ਦੇ ਵਿੱਚ ਸੰਖੇਪ ਰੂਪ ਵਿੱਚ ਉਚਾਰਨ ਹੋਵੇਗੀ, ਕਿਉਂਕਿ ਸਤਿਗੁਰਾਂ ਦੀ ਅਵਤਾਰ ਕਥਾ ਬੜੀ ਲੰਬੀ ਹੈ। ਲੇਕਿਨ ਦੋਨਾਂ ਦਿਨਾਂ ਦੇ ਵਿੱਚ 1.5 ਘੰਟਾ ਜਿਹੜਾ ਹੈ 4 ਹਿੱਸਿਆਂ ਦੇ ਵਿੱਚ ਇਸ ਕਥਾ ਦਾ ਉਚਾਰਨ ਸੰਖੇਪ ਰੂਪ ਦੇ ਵਿੱਚ ਹੋਵੇਗਾ। ਇਸ ਦੇ ਨਾਲ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਚੰਦਰ ਮਹਾਰਾਜ ਦੀ ਅਵਤਾਰ ਕਥਾ, ਉਹਨਾਂ ਦੇ ਨਾਮ ਦੇ ਸ਼ਬਦ ਕੀਰਤਨ, ਔਰ ਕੱਲ੍ਹ ਨੂੰ ਐਤਵਾਰ ਹੈ, ਦਰਬਾਰਾ ਸਾਹਿਬ ਦੇ ਵਿੱਚ ਗੁਰਦੇਵ ਮਹਾਰਾਜ ਜੀ ਦੁਆਰਾ ਸਪਤਾਹਿਕ ਸਹਿਜ ਪਾਠ ਸਤਿਗੁਰੂ ਜੀ ਦੇ ਨਾਮ ਪਰ ਪ੍ਰਾਰੰਭ ਹੋਏ ਹਨ 2006 ਤੋਂ 2005 ਤੋਂ 26/10/2005 ਤੋਂ ਗੁਰਦੇਵ ਮਹਾਰਾਜ ਨੇ ਆਪਣੇ ਮੁਕਤਮ ਤੋਂ ਦਰਬਾਰਾ ਸਾਹਿਬ ਦੇ ਵਿੱਚ ਸਤਿਗੁਰੂ ਸ਼੍ਰੀ ਵਾਲੇ ਮਹਾਰਾਜ ਦੇ ਨਾਮ ਪਰ ਸਪਤਾਹਿਕ ਸਹਿਜ ਪਾਠ ਪ੍ਰਾਰੰਭ ਕੀਤੇ ਹਨ, ਜਿਹਨੂੰ ਕਿ ਕੱਲ੍ਹ ਨੂੰ 13 ਸਾਲ ਪੂਰੇ ਹੋ ਜਾਣਗੇ। 13ਵੀਂ ਵਰਸਗੰਢ ਕੱਲ੍ਹ ਨੂੰ ਹੈ, ਸਹੀ 10 ਵਜੇ ਦਰਬਾਰਾ ਸਾਹਿਬ ਦੇ ਵਿੱਚ ਭੋਗ ਦੇ ਕਾਰਿਕ੍ਰਮ ਹੋਣਗੇ, ਜਿੱਥੇ ਸਾਰੀਆਂ ਹੀ ਸੰਗਤਾਂ ਪਹੁੰਚ ਕੇ 13ਵੇਂ ਸਾਲ ਦੀ ਸੰਪੂਰਨਤਾ ਅਤੇ ਬੰਦੀ ਛੋੜ ਦੇ ਉਸ ਮਹਾਨ ਜਾਪ ਦੇ ਵਿੱਚ ਜਾ ਕੇ ਹਾਜ਼ਰੀਆਂ ਲਗਾਉਣਗੀਆਂ। ਇਸੇ ਤਰ੍ਹਾਂ ਕੱਲ੍ਹ ਨੂੰ ਬੀਤ ਦੇ ਇਲਾਕੇ ਤੋਂ ਸਾਰੇ ਪਿੰਡਾਂ ਤੋਂ ਮਿਲ ਕੇ ਸੰਗਤਾਂ ਬੰਦੀ ਛੋੜ ਦੇ ਦਰਬਾਰ ਵਿੱਚ ਸ਼ੋਭਾ ਯਾਤਰਾ ਸਤਿਗੁਰੂ ਜੀ ਦੇ ਪਾਵਨ ਸਰੂਪ ਨੂੰ ਰੱਥ ਵਿੱਚ ਸੁਸ਼ੋਭਿਤ ਕਰਕੇ ਲਿਆ ਰਹੀਆਂ ਹਨ। ਇਸੇ ਤਰ੍ਹਾਂ ਸਵਾਮੀ ਕ੍ਰਿਸ਼ਨ ਨੰਦ ਮਹਾਰਾਜ ਜੀ ਚਾਂਦਪੁਰ ਰੁੱਕੀ ਤੋਂ ਵੀ ਸ਼ੋਭਾ ਯਾਤਰਾ ਲੈ ਕੇ ਇਸੀ ਸ਼ੋਭਾ ਯਾਤਰਾ ਦੇ ਨਾਲ ਸ਼ਾਮਿਲ ਹੋ ਕੇ ਬੰਦੀ ਛੋੜ ਦੇ ਦਰਬਾਰ ਵਿੱਚ ਕੱਲ੍ਹ ਨੂੰ 12 ਵਜੇ ਪਹੁੰਚ ਰਹੇ ਹਨ। ਔਰ ਸਤਿਗੁਰੂ ਜੀ ਦੇ ਦਰਬਾਰ ਵਿਖੇ ਜੋ ਸ਼ੋਭਾ ਯਾਤਰਾ ਦਾ ਕਾਰਿਕ੍ਰਮ ਹੈ ਉਹ ਕੱਲ੍ਹ ਨੂੰ 2 ਵਜੇ ਪ੍ਰਾਰੰਭ ਹੋਵੇਗਾ। ਕੁਟੀਆ ਸਾਹਿਬ ਤੋਂ ਸ਼ੋਭਾ ਯਾਤਰਾ 2 ਵਜੇ ਪ੍ਰਾਰੰਭ ਹੋਵੇਗੀ, ਜਿਸ ਵਿੱਚ ਪੀਤ ਦੀ ਕੰਢੀ ਦੀ ਸੰਗਤ ਸ਼ੋਭਾ ਯਾਤਰਾ ਗਵਾਏਗੀ, ਉਹ ਵੀ ਸ਼ਾਮਿਲ ਹੋਵੇਗੀ। ਰਾਮਪੁਰ ਧਾਮ ਦੀ ਜਿਹੜੀ ਸਾਰੀਆਂ ਝਾਕੀਆਂ ਸ਼ੋਭਾ ਯਾਤਰਾ ਜਿਹੜੀ ਇਕੱਠੀ ਹੋ ਕੇ ਸਤਿਗੁਰ ਦੇ ਦਰਬਾਰ ਦੀਆਂ ਪਰਿਕਰਮੀਆਂ ਬਾਹਰਲੀ ਫਿਰਨੀ ਦੀਆਂ ਅਤੇ ਪਰਿਕਰਮੀਆਂ ਕਰਦੇ ਹੋਏ 5 ਵਜੇ ਤੱਕ 2-2.5 ਘੰਟੇ ਲਈ ਸ਼ਬਦ ਕੀਰਤਨ ਦੇ ਨਾਲ, ਖੁਸ਼ੀਆਂ ਦੇ ਨਾਲ ਸ਼ੋਭਾ ਯਾਤਰਾ ਜਿਹੜੀ ਹੈ ਸਤਿਗੁਰ ਦੇ ਦਰਬਾਰ ਦੀ ਪਰਿਕਰਮਾ ਦੇ ਨਾਲ ਸੰਪੂਰਨ ਹੋਵੇਗੀ। ਇਸੀ ਤਰ੍ਹਾਂ ਕੱਲ੍ਹ ਨੂੰ ਰਾਤ 12 ਵਜੇ ਤੱਕ, ਅੱਜ ਵੀ 12 ਵਜੇ ਤੱਕ ਹੀ ਪ੍ਰੋਗਰਾਮ ਹੈ, ਭਗਵਾਨ ਦੀ ਅਵਤਾਰ ਕਥਾ, ਭਗਵਾਨ ਦੇ ਨਾਮ ਦੇ ਸ਼ਬਦ ਕੀਰਤਨ ਮੰਡਲੀ ਦੁਆਰਾ ਹੋਣਗੇ। ਇਸੀ ਤਰ੍ਹਾਂ ਕੱਲ੍ਹ ਨੂੰ ਵੀ 12 ਵਜੇ ਤੱਕ 6 ਵਜੇ ਤੋਂ ਲੈ ਕੇ ਲਗਾਤਾਰ ਕਾਰਿਕ੍ਰਮ ਜਿਹੜਾ ਹੈ ਗੁਰਦੇਵ ਸਤਸੰਗ ਹਾਲ ਦੇ ਵਿੱਚ ਚੱਲਦਾ ਰਹੇਗਾ। 12 ਵਜੇ
भगवान श्री कृष्ण चंद्र महाराज जी का अवतार उत्सव जरा है उनकी आरती करते हुए मनाया जाएगा। और परसों सवेरे 6 बजे ब्रह्म मुहूर्त में सतगुरु गोरी वाले ब्रह्म सागर महाराज जी का प्रकाश इस धरती पर होया। परसों सवेरे 6 बजे गुरुदेव सत्संग हाल के ही उस अवतार उत्सव की सारिया संगत ही सतगुरु जी की आरती उतार के खुशियां के शब्दों उस प्रोग्राम को मनाएंगे। इसी तरह परसों डॉक्टर वालों स्किन के कैंप, चंगड़ी चमड़ी के लोगों के कैंप और मेडिकल कैंप दोनों ही संगत की सेवा में सब दवाइया लेके हाजिर होंगे। कैंप भी लगेगा और परसों 10 बजे सही बंदी छोटे दरबार में गए थे जोड़ा है वो भोग के कार्यक्रम जोड़े हैं 1 बजे तक संपूर्ण किए जाएंगे। इन्ने दिन संगत सब के लिए भोजन भंडारे लगातार चलते रहेंगे। सो ये तिने दिन का दिन और रात का प्रोग्राम है जिस विभिन्न कार्यक्रम जोड़े हैं इन्होंने नाल आए हुए महान पुरुषों द्वारा मंडली के महान पुरुष दूसरे महान पुरुषों द्वारा शब्द कीर्तन सत्संग सारे प्रोग्राम जोड़ा है सतगुरों के अवतार की खुशी में संगत सामने पेश किया जाएगा। जिसनों दर्शन करते हुए सेवा करते हुए इतने की व्यवस्था को संभालते हुए सब संगत ने एक खुशी का जोड़ा उत्सव है सतगुरों का मनाना है। संसार में हर एक अपने जन्मदिन की बड़ी खुशी होती है, रिश्तेदार के भी जन्मदिन से लोग जाते हैं, लेकिन सतगुरु जी का अवतार उत्सव इसकी किन्नी खुशी है यदा कोई पारावार नहीं, क्योंकि दुनिया को तारने वाले सारी दुनिया के मालक सारे दुनिया के बाप सतगुरु बंदीश्वर महाराज दुनिया को तारन वास्ते आते हैं। उन्हों का अवतार उत्सव जो सतगुरों के श्रद्धालु हैं बहुत ही खुशियां मनाएंगे। भी ब्याह की खुशी एक ही अवतार उत्सव की होंगी है। सो ये कार्यक्रम जोड़ा है ये सब संगत ने दर्शन करने हैं सतगुरु जी के अवतार कथा सुननी है सतगुरु जी के प्यार के जो सत्संग के बोल हैं महान पुरुषों के वचन हैं वो भी श्रवण करने हैं। सतगुरु के दरबार में ये कार्यक्रम जोड़े है दरबार में बंदीश्वर महाराज की बाणी के लगातार दिन रात अखंड पाठ चलते रहेंगे जिस विच 24 भगत और 12 देवियां इकट्ठे ही बाणी के जाप उच्चारण करेंगे। तिने दिन जिस विच प्रबंधक जोड़े हैं उन्होंने सारी ड्यूटी लगी है। इसी तरह गुरुदेव सत्संग हाल के हमने 11:30 बजे तो लैके प्रोग्राम दोनों टाइम अज भी कलों भी रात में भी दोनों टाइम लगातार चलता रहना है। ये दोनों पासे प्रोग्राम चलेंगे। तीसरा कुटिया भी खंड जाप चलते हैं भंडारे में भंडारा चलता रहना है। तो सारिया संगत ने जिन्ना भी कार्यक्रम है चाहे हवन का कार्यक्रम है चाहे होर है जो भी है सब के दर्शन करने हैं। मैं कहता हाँ महान पुरुषों के दर्शनों का महान गुण होता ही है, उन्होंने दर्शनों का तो गुण है ही, क्योंकि बंदीश्वर महाराज के दरबार में इस मान सरोवर के बहुत हंस आते हैं, हंसा के दर्शनों का गुण है। इसी तरह महान पुरुषों को अलावा जोड़े सतगुरों के श्रद्धालु हैं वो भी हंस हैं, वो भी हंस हैं। साहिब जी के गुरबसे रूठ कपट नहीं अंग, इनका दर्शन हन है कहाँ पर भी फिर कम। इनके हृदय साहिब का प्यार है सतगुर का प्यार है जो धार्मिक है जिसकी शुद्ध भावना है जिसके हृदय रूठ कपट जोड़ा है धूड़ तफान नहीं भरिया होया। ऐसी आत्मा के दर्शन करने सतगुरु जी कहते हैं कि गंगा दियाँ पालकियाँ सारिया ही इतने बैठे प्राप्त होंगे।
ये मेरे बंदी छोड़ माता का हुक्म है, मैं नहीं कह रहा। इसलिए तीर्थ जाए एक फल, संत मिले फल चार, सतगुरु मिले अनेक फल, कहे कबीर विचार। अनेक फल की प्राप्ति होंगी है सतगुर के स्वरूप नाल जुड़न, उन्होंने अवतार के नाल जुड़न, उन्होंने दरबार का जुड़न, उन्होंने सेवा में जुड़न के नाल असी सारे ही सतगुर के सेवक हाँ। ये प्रोग्राम सतगुर की शकल छाया हेठ हो रहा, ना साडा ट्रस्ट कुछ कर सकता है, ना असी नगर वासी कुछ कर सकते हाँ, ना असी संत कुछ कर सकते हाँ, ना कोई संगत ही इस प्रोग्राम में कर सकती है। ये प्रोग्राम सतगुर की शकल छाया है, जे सतगुर दया कृपा करन तो उन्होंने शकल छाया हेठ सब कुछ ही बहुत ही खुशियां भरा, बहुत ही शांतिपूर्वक, बहुत ही सोहने रूप में सतगुर की शकल छाया के प्रोग्राम होता है। सो ये मेरे बंदीश्वर महाराज की शकल छाया हेठ ये प्रोग्राम हो रहा है, जिस परसों तक सतगुर के हंस बारी बारी बहुत दुनिया सतगुर के दरबार में पहुंचेगी, सबने दर्शन करने हैं। सुनो इस प्रोग्राम को ज्यादा लंबा नहीं ले आ रहा, क्योंकि बंदीश्वर महाराज की बाणी के अखंड पाठ प्रारंभ करने हैं। मैं एक सूचना सारिया संगतों को जरूर देनी चाहता हाँ, क्योंकि सतगुरु जी का दरबार है। तिल मिल दीपक देज के दसो दिशा दरबार, सतगुरु की सेवा करे पावे मुक्ता मान। सतगुरु की सेवा तन मन और धन के नाल होती है। धन की सेवा तो अपने आप ही जो करता है सो करता है, उसके वास्ते साड़ी कोई प्रेरणा नहीं होती, अपनी मौज नाल अपनी श्रद्धा नाल कोई कुछ भी करो, किसी वास्ते कोई बंदिश नहीं, किसी वास्ते कोई आज्ञा नहीं। जी तन और मन की सेवा है, जे साडे मन में सेवा भाव है तद ही असं तन के नाल सेवा कर सकते हाँ। जे साडे मन च सेवा भाव नहीं तो असं शरीर नाल सेवा नहीं कर सकते। लग जतन करे कोई सानू कहे असी सेवा नहीं करांगे, लेकिन साडे मन दे विच सेवा भाव है तो साडे शरीर नाल भी सेवा होगी। सो सतगुरु की सेवा जी है वो मुक्ता माल प्राप्त होता है सतगुरु की सेवा नाल। तो सेवा विच जिथे लगभग वैसे तो लगातार ही सतगुरु के दरबार में सेवा चलती है, लेकिन इस समागम को मनाने वास्ते जी तैयारियां हैं 20 दिन तो लगातार हो रही हैं। इस प्रोग्राम के साडे कुछ कैची मैंबर नगरवासी संगत खास करके इस नगर के महाराज भूरी वाले गुरु क्लब श्री राम प्रधान के कुछ श्रद्धालु बच्चे जोड़े हैं लगातार 20 दिन तो साडे नाल इस सेवा के लगे हुए हैं, जिसे बारह संगतान कुछ मालेवाल तो भानीपुर तो या होर जगह जगह तो संगत आ के नाल सहयोग कर दिया रही हैं। लेकिन अज तो सारी संगत की सांझी रूप से सेवा शुरू है, सतगुरु का समागम शुरू हो रहा है। इस विच हम मैं वो सेवा की सारी ड्यूटी खुद नहीं दे सकता, कोई थोड़े मैंबर जोड़े हैं वो सेवा की ड्यूटी नहीं दे सकते, एक बहुत ही मैंबर की जरूरत है। सो कुछ दिन पहला साड़ी ट्रस्टी मीटिंग हुई, कुछ मुख सेवादारा की मीटिंग हुई, और अज साडे नगरवासी संगतों वालों भी सेवा की ड्यूटियां लाने वास्ते उत्थे सारे इकट्ठे हो रहे हैं भंडार के विच। इस सेवा के विच रामपुर धाम की संगत तो अलावा रामपुर कला की संगत बराबर हर तरह के नाल सेवा में सहयोग कर रही है। इसी तरह रुड़ूवाणा साखुर गंडूरा ढांगणिया रैसला रायपुर और हरिपुर तो और कंडी के इलाके तो मालेवाल उदनवाल राजू माजरा और कई पिंडा तो संत जी आके सतगुरु के दरबार में सेवा में
ਪਹੁੰਚ ਰਹੀਆਂ ਹਨ। ਤਾਂ ਸਾਰੀਆਂ ਸੰਗਤਾਂ ਵਿੱਚੋਂ ਉਸ ਸੇਵਾਦਾਰਾਂ ਦੀ ਮੁੱਖ ਰੂਪ ਦੇ ਵਿੱਚ ਡਿਊਟੀ ਲਗਾਈ ਹੈ ਕਿ ਉਹ ਜ਼ਿੰਮੇਵਾਰੀ ਨਾਲ ਦੂਸਰੇ ਸੇਵਾਦਾਰਾਂ ਨੂੰ ਨਾਲ ਲੈ ਕੇ ਆਪਣੀ ਆਪਣੀ ਡਿਊਟੀ ਜਿਹੜੀ ਹੈ ਉਹ ਸੇਵਾ ਦੇ ਵਿੱਚ ਦੇਣ। ਸਾਡੇ ਇੱਥੇ ਸਾਰੀ ਵਿਵਸਥਾ ਬਹੁਤ ਵਧੀਆ ਚੱਲ ਰਹੀ ਹੈ, ਲੇਕਿਨ ਇੱਕ ਵਾਰ ਦੀ ਕਮੀ ਮਹਿਸੂਸ ਹੁੰਦੀ ਹੈ, ਸੰਗਤ ਵਿੱਚੋਂ ਆਵਾਜ਼ ਆਉਂਦੀ ਹੈ ਕਿ ਜਿਹੜੇ ਸੇਵਾਦਾਰ ਨੂੰ ਜਿੱਥੇ ਡਿਊਟੀ ਲਾਈ ਜਾਂਦੀ ਹੈ ਆਪਣੀ ਡਿਊਟੀ ਨੂੰ ਸਹੀ ਨਿਭਾਉਣ ਵਾਸਤੇ ਉੱਥੇ ਕੱਢਦਾ ਨਹੀਂ ਆਉਂਦਾ। ਕੁਛ ਘੰਟੇ ਬਾਅਦ, ਕੁਛ ਦੇਰ ਬਾਅਦ ਉਹ ਸੇਵਾਦਾਰ ਕਿਤੇ ਉਧਰ ਚਲਾ ਜਾਂਦਾ, ਉਹਦੀ ਜਗ੍ਹਾ ਦੋ ਲਿਆਉਣਾ ਪੈਂਦਾ। ਇਹ ਸੇਵਾ ਨਹੀਂ ਹੈ, ਜਰਾ ਧਿਆਨ ਨਾਲ ਸੁਣ ਲਓ, ਇਹ ਸੇਵਾ ਨਹੀਂ ਹੈ। ਇੱਕ ਥੋੜ੍ਹੀ ਦੇਰ ਲਈ ਦਿਖਾਵਾ ਹੈ ਕਿ ਮੈਂ ਡਿਊਟੀ 'ਤੇ ਖੜ ਗਿਆ, ਥੋੜ੍ਹੀ ਦੇਰ ਬਾਅਦ ਅੱਗੇ ਪਿੱਛੇ ਹੋ ਗਿਆ, ਇਹ ਕੰਮ ਠੀਕ ਨਹੀਂ। ਸੇਵਾਦਾਰ ਜਿਹੜਾ ਹੈ ਜਿੱਥੇ ਉਹਦੀ ਡਿਊਟੀ ਲੱਗੀ ਹੈ, ਜਿਹਦੇ ਕੰਮ ਦੀ ਵੀ ਜ਼ਿੰਮੇਵਾਰੀ ਲਾਈ ਹੈ, ਉਸ ਕੰਮ ਨੂੰ ਪੂਰਾ ਨਿਭਾ ਲਓ, ਫਿਰ ਉਸਦੀ ਸਤਿਗੁਰ ਦੀ ਸੇਵਾ ਦੇਖਦੇ ਹਨ। ਇਸ ਲਈ ਸੇਵਾਦਾਰ ਜਿਹੜਾ ਧਿਆਨ ਨਾਲ ਸੁਣ ਕਿ ਜਿੱਥੇ ਜਿੱਥੇ ਸੇਵਾਦਾਰਾਂ ਦੀ, ਦੇਖੋ ਸੇਵਾਦਾਰ ਬਹੁਤ ਹਨ, ਪਟਾਰ ਦੇ 100 ਸੇਵਾਦਾਰ ਨਾਲ ਪਟਾਣੇ ਲੱਗਣਾ, ਹੋਰ ਸੇਵਾਦਾਰ ਲੱਗਣੇ ਜਗ੍ਹਾ ਜਗ੍ਹਾ, ਲੇਕਿਨ ਮੁੱਖ ਥੋੜ੍ਹੇ ਜਿਹੇ ਉਸ ਪ੍ਰਬੰਧ ਨੂੰ ਸੰਭਾਲਣ ਵਾਸਤੇ ਦੂਸਰਿਆਂ ਨੂੰ ਨਾਲ ਜੋੜ ਕੇ ਸੇਵਾ ਕਰਨ ਵਾਸਤੇ ਤੁਸੀਂ ਵਿਧੀਆਂ ਲਗਾਈਆਂ ਗਈਆਂ ਹਨ, ਉਹਦੀ ਮੈਂ ਥੋੜ੍ਹੀ ਜਿਹੀ ਫਿਰ ਚਰਚਾ ਕਰਦਾ ਹਾਂ। ਪਹਿਲਾਂ ਤਾਂ ਭੰਡਾਰਾ ਤਿਆਰ ਕਰਨ ਵਾਸਤੇ ਗੁਰਦੇਵ ਮਹਾਰਾਜ ਜੀ ਦੁਆਰਾ ਬਰਨਾਲੇ ਦੇ ਸੇਵਕ ਲਾਲਾ ਅਸ਼ੋਕ ਕੁਮਾਰ ਜਿੰਦਲ, ਲਾਲਾ ਜਗਦੀਸ਼ ਕੁਮਾਰ ਸਿੰਗਲਾ, ਲਾਲਾ ਅਸ਼ੋਕ ਕੁਮਾਰ ਮਾਰਤੀ, ਇਹ ਤਿੰਨ ਗੁਰੂ ਮਹਾਰਾਜ ਦੇ ਸੇਵਾਦਾਰ ਜਿਨ੍ਹਾਂ ਨੂੰ ਭੰਡਾਰ ਦੇ ਵਿੱਚ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਹੈ, ਉਹਦੇ ਨਾਲ ਸਾਡੇ ਗੁਰੂ ਮਹਾਰਾਜ ਸਿੰਘ ਰਵੀ ਔਰ ਦਰਸ਼ਨ ਲਾਲ ਮਾਲੇਵਾਲ ਨਕੋਦਰ ਵਾਲੇ, ਇਹ ਪੰਜ ਮੈਂਬਰ ਉੱਥੇ ਦੀ ਜ਼ਿੰਮੇਵਾਰੀ ਦੀ ਇਹ ਸਾਰੀ ਡਿਊਟੀ ਨਿਭਾਉਣਗੇ। ਕਿਆ ਬਣਾਉਣਾ ਹੈ, ਕਿੰਨੀ ਚੀਜ਼ ਤਿਆਰ ਕਰਨੀ ਹੈ, ਕਿੰਨੀ ਸੰਗਤਾਂ ਨੂੰ ਭੇਜਣੀ ਹੈ, ਕੀ ਕਰਨਾ ਹੈ, ਇਹਦੀ ਦੇਖ ਰੇਖ ਇਹ ਪੰਜ ਮੈਂਬਰ ਕਰਨਗੇ। ਜਦੋਂ ਭੰਡਾਰਾ ਸ਼ੁਰੂ ਹੋ ਗਿਆ ਉਸ ਵੇਲੇ ਪੰਜਾਂ ਦੀ ਡਿਊਟੀ ਜਿਹੜੀ ਹੈ, ਅਗਰ ਰਵੀ ਮੌਕੇ 'ਤੇ ਨਹੀਂ ਪਹੁੰਚੇਗਾ ਦੂਸਰੇ ਸੇਵਾਦਾਰ ਨੂੰ ਖੜਾ ਕਰੇਗਾ, ਅਤੇ ਪੰਜਾਂ ਦੀ ਡਿਊਟੀ ਜਿਹੜੀ ਹੈ ਇਹ ਭੰਡਾਰ ਦੇ ਵਿੱਚ ਭੰਡਾਰਾ ਤਿਆਰ ਕਰਕੇ ਅੱਗੇ ਸਪਲਾਈ ਕਰਨ ਵਾਸਤੇ ਹੋਵੇਗੀ। ਲੰਗਰ ਹਾਲ ਵਿੱਚ ਜਿਹੜਾ ਭੋਜਨ ਵਰਤਾਉਣਾ ਹੈ, ਸਭ ਤੋਂ ਵੱਡੀ ਸੇਵਾ ਵੱਡੀ ਸੇਵਾ ਹੈ, ਉਸ ਵਿੱਚ ਇੱਕ ਤਾਂ ਗੁਰੂ ਧਰਮ ਦੇ ਪ੍ਰਧਾਨ ਪ੍ਰਦੀਪ ਕੁਮਾਰ ਦੀਪਾ ਪਿੰਡ ਵਾਲਾ ਪ੍ਰਕਾਸ਼ ਚੰਦੀ ਦਾ ਪੋਤਾ ਹੈ, ਦੂਸਰਾ ਮੁੱਖ ਹੁਣ ਨਾਲ ਸਰਪੰਚ ਹੈ, ਸਾਬਕਾ ਸਰਪੰਚ ਬਜਾੜਾ ਵਿੱਚੋਂ ਕਰਮਚੰਦ ਬਜਾੜ ਹੈ, ਇਹ ਤਿੰਨ ਮੈਂਬਰ ਜਿਹੜਾ ਪਹਿਲਾ ਹਾਰ ਹੈ ਥੱਲੇ ਵਾਲਾ ਉਹਦੇ ਵਿੱਚ ਦੂਸਰੇ ਸੇਵਾਦਾਰਾਂ ਨੂੰ ਨਾਲ ਲੈ ਕੇ ਆਪਣੀ ਡਿਊਟੀ ਸਾਰੇ ਸੇਵਾਦਾਰਾਂ ਨੂੰ ਨਾਲ ਲੈ ਕੇ ਸੰਪੂਰਨ ਕਰਨਗੇ। ਜਿਹੜਾ ਦੂਸਰਾ ਲੰਗਰ ਹਾਲ ਹੈ ਉੱਪਰ ਵਾਲਾ, ਉਸ ਵਿੱਚ ਨੀਲੇ ਰਾਮਪੁਰ ਦੇ ਸੇਵਾਦਾਰਾਂ ਨੇ ਸੇਵਾ ਸੰਭਾਲੀ, ਉਸ ਸੇਵਾ ਦੇ ਵਿੱਚ ਉੱਥੇ ਦੇ ਗੁਰੂ ਕਲੱਬ ਦੇ ਪ੍ਰਧਾਨ ਕਸ਼ਮੀਰ ਸਿੰਘ ਘੰਟੀ ਜਿਹੜਾ ਹੈ, ਦੂਸਰਾ ਚੇਤ ਰਾਮ, ਤੀਸਰਾ ਹੁਸਨ ਲਾਲ ਭਗਤ, ਇਹ ਤਿੰਨਾਂ ਦੀ ਜ਼ਿੰਮੇਵਾਰੀ ਹੋਵੇਗੀ ਉੱਪਰਲੇ ਹਾਲ ਵਿੱਚ ਸਾਰੀ ਵਿਵਸਥਾ ਨੂੰ ਠੀਕ ਕਰਕੇ ਭੋਜਨ ਵਰਤਾਉਣ ਦੀ ਜਿਹੜੀ ਸੇਵਾ ਹੈ ਉਸਨੂੰ ਠੀਕ ਚਲਾਉਣ ਵਾਸਤੇ ਇਹਨਾਂ ਦੀ ਜ਼ਿੰਮੇਵਾਰੀ ਹੋਵੇਗੀ। ਇਸੀ ਤਰ੍ਹਾਂ ਮਹਾਂਪੁਰਸ਼ਾਂ ਦੀ ਸੇਵਾ ਵਾਸਤੇ ਕੇਵਲ ਕਿਸੇ ਮਹਿਸਾ ਰਾਮ ਕੁਮਾਰ ਕੁਮਾਰ, ਚਿੰਦਰ ਕੁਮਾਰ ਬਜਾੜ, ਸਾਈਦਾਸ ਰੇਸਰਾ, ਇਹਨਾਂ ਦੇ ਨਾਲ ਹੋਰ ਸੇਵਾਦਾਰ ਲੱਗ ਕੇ ਮਹਾਂਪੁਰਸ਼ਾਂ ਦੀ ਭੋਜਨ ਦੀ ਵਿਵਸਥਾ ਜਿਹੜੀ ਹੈ ਉਹ ਆਪ ਦੇਖਣਗੇ, ਮੌਕੇ 'ਤੇ ਭੋਜਨ ਕਰਾਉਣਗੇ। ਜੋ ਕੱਲ੍ਹ ਸ਼ੋਭਾ ਯਾਤਰਾ ਦੀ ਤਿਆਰੀ ਕਰਨੀ ਹੈ ਉਸ ਵਿੱਚ ਰਮੇਸ਼ ਰਾਜੂ ਮਾਜਰਾ, ਨਿਤੇ ਮਾਸਟਰ, ਬਲਬੀਰ ਮਾਸਟਰ ਮਾਲੇਵਾਲ, ਵੀਰ ਭਗਤ ਪੰਡੀ, ਪ੍ਰਦੀਪ ਕੁਮਾਰ ਪੰਡੋਰੀ, ਇਹਨਾਂ ਦੇ ਨਾਲ ਹੋਰ ਸੇਵਾਦਾਰ ਲੱਗ ਕੇ
ਸਾਰੀਆਂ ਝਾਤੀਆਂ ਤਿਆਰ ਕਰਕੇ ਛੁੱਟੀਆਂ ਵੱਲੋਂ ਆਉਣ ਵਾਲੀ ਸ਼ੋਭਾ ਯਾਤਰਾ ਦੀ ਤਿਆਰੀ ਕਰਨਗੇ। ਇਸੇ ਤਰ੍ਹਾਂ ਦੋਨੇ ਪਾਸੇ ਅਵਤਾਰ ਸਥਾਨ ਦੇ ਵੀ ਜੋੜਾ ਕਰ ਦੇਣਗੇ ਔਰ ਕੁੜੀਆਂ ਦੇ ਜੋੜਾ ਕਰ ਦੇਣਗੇ। ਮਾਲੇ ਵਾਲ ਤੋਂ ਅਗਿਆਰਾਮ ਉਸਦੀ ਸਾਰੀ ਸੇਵਾ ਸੇਵਾਦਾਰ ਦੀ ਮੰਡਲੀ ਮਾਲੇਵਾਲ ਦੇ ਜਿਹੜੇ ਸੇਵਾਦਾਰ ਦੋਨੇ ਪਾਸੇ ਜੁੜਿਆ ਦੀ ਸੇਵਾ ਸੰਭਾਲਣਗੇ। ਸਤਸੰਗ ਹਾਲ ਦੇ ਵਿੱਚ ਮਾਲੇਵਾਲ ਦੇ ਸੇਵਾਦਾਰਾਂ ਨਾਲ ਪੰਦੋਣੀ ਤੋਂ ਮਹਿੰਦਰ ਪਾਲ ਭਜਨ ਲਾਲ ਜਾਂ ਇਹਨਾਂ ਦੇ ਸਾਥੀ ਇਹ ਗੁਰੂਦੇਵ ਸਤਸੰਗ ਹਾਲ ਦੇ ਵਿੱਚ ਬਾਕੀ ਸੇਵਾਦਾਰਾਂ ਨਾਲ ਲੈ ਕੇ ਉੱਥੇ ਦੀ ਸੇਵਾ ਸੰਭਾਲਣਗੇ। ਜੋ ਚਾਹ ਦਾ ਭੰਡਾਰਾ ਚੱਲਣਾ ਹੈ, ਚਾਹ ਦੇ ਪੀਣ ਵਾਲਾ ਜਿਹੜਾ ਹਾਲ ਹੈ ਉਹਦੇ ਵਿੱਚ ਜਗਿੰਦਰ ਪਾਲ ਮਜਾੜ ਆਪਣੇ ਪਿੰਡ ਵਾਲੇ ਰਮੇਸ਼ ਮੇਸ਼ੀ ਹਰੀ ਭਗਤ ਦੇ ਬੇਟੇ ਰਮੇਸ਼ ਔਰ ਸਾਰਪੁਰ ਤੋਂ ਬਲਦੇਵ, ਇਹ ਤਿੰਨ ਸੇਵਾਦਾਰ ਜਿਹੜੇ ਹਨ ਇਹ ਮੁਖੀ ਹੋਣਗੇ। ਨਾਲ ਹੋਰ ਸੇਵਾਦਾਰ ਚਾਹ ਜਿਹੜੀ ਹੈ ਸਾਰੀਆਂ ਸੰਗਤਾਂ ਨੂੰ ਵਰਤਾਉਣ ਵਾਸਤੇ ਬਣਾਉਣ ਵਾਸਤੇ ਸਾਰੀ ਵਿਵਸਥਾ ਕਰਨਗੇ। ਇਸੇ ਤਰ੍ਹਾਂ ਆਰ ਪਾਰਕਿੰਗ ਦੇ ਵਿੱਚ ਵੀ ਮਾਲੇਵਾਲ ਦੇ 6-7 ਸੇਵਾਦਾਰ ਉਹ ਆਪ ਹੀ ਨਿਸ਼ਚਿਤ ਕਰਕੇ ਆਗਿਆਰਾਮ ਦਰਸ਼ਨ ਨਾਲ ਮਾਲੇਵਾਲ ਇਹ ਕਾਰ ਪਾਰਕਿੰਗ ਦੇ ਵਿੱਚ ਗੱਡੀਆਂ ਖੜ੍ਹੀਆਂ ਕਰਾਉਣ ਦੀ ਸੇਵਾ ਦੇ ਵਿੱਚ ਜ਼ਿੰਮੇਵਾਰੀ ਲੈਣਗੇ। ਜੋ ਕੁਟੀਆ ਔਰ ਅਵਤਾਰ ਸਥਾਨ ਦੇ ਦਰਬਾਰ ਵਿੱਚ ਸੰਗਤ ਆਉਂਦੀ ਹੈ ਜਾਂਦੀ ਹੈ ਰਾਤ ਨੂੰ ਦਿਨੋਂ, ਸਾਰੀਆਂ ਸੰਗਤਾਂ ਦੀ ਸੁਰੱਖਿਆ ਵਾਸਤੇ ਪ੍ਰਸ਼ਾਸਨ ਵੱਲੋਂ ਥਾਣੇ ਵੱਲੋਂ ਕਰਮਚਾਰੀ ਨਿਸ਼ਚਿਤ ਹੋਏ ਹਨ ਜਿਹੜੇ ਕਿ ਦਿਨੇ ਦਿਨ ਇੱਥੇ ਹਾਜ਼ਰ ਰਹਿਣਗੇ। ਲੇਕਿਨ ਇਹਨਾਂ ਦੇ ਨਾਲ ਪਿੰਡ ਦੇ ਸੇਵਾਦਾਰ ਰਾਮ ਪ੍ਰਕਾਸ਼ ਜਗਤੀ ਵਾਲੇ, ਰਾਮਪੁਰ ਮੱਟੀ ਵਾਲੇ, ਇਸੇ ਤਰ੍ਹਾਂ ਰਮੇਸ਼ ਔਰ ਇਹਨਾਂ ਦੇ ਨਾਲ 5-4 ਸੇਵਾਦਾਰ ਸਿਆਣੇ ਜਿਹੜੇ ਹਨ ਇਹ ਜਿਹੜੀ ਹੈ ਬਾਹਰੀ ਸੇਵਾ ਦੇਖ ਰੇਖ ਸਾਰੇ ਪਾਸੇ ਸੰਗਤਾਂ ਦੀ, ਰਾਤ ਨੂੰ ਡਿਊਟੀਆਂ ਲਾ ਕੇ ਸਾਰੀ ਸੇਵਾ ਨੂੰ ਸੰਭਾਲਣਗੇ। ਰੋਟੀ ਕਰਨ ਦੀ ਸੇਵਾ ਜਿਹੜੀ ਹੈ, ਰੋਟੀ ਤਿਆਰ ਕਰਨ ਦੀ ਸੇਵਾ ਜਿਹਦੇ ਵਿੱਚ ਹੇਠਲੇ ਰਾਮਪੁਰ ਤੋਂ ਜਿੰਨੀਆਂ ਭੋਜਨ ਮੁਕਾਨ ਵਾਸਤੇ ਆ ਰਹੀਆਂ ਹਨ ਔਰ ਉੱਪਰਲੇ ਰਾਮਪੁਰ ਦੇ ਸਾਰੇ ਨਗਰ ਦੀਆਂ ਜਿੰਨੀਆਂ ਬੀਬੀਆਂ ਭੈਣਾਂ ਮਾਤਾ ਬੱਚੀਆਂ ਹਨ ਸਾਰਿਆਂ ਦੀ ਭੋਜਨ ਮੁਕਾਨ ਵਾਸਤੇ ਸੇਵਾ ਜਿਹੜੀ ਹੈ ਮੁੱਖ ਰੂਪ ਦੇ ਵਿੱਚ ਹੈ। ਇਹਦੇ ਨਾਲ ਦੂਸਰੇ ਪਿੰਡਾਂ ਦੀ ਸੇਵਾਦਾਰ ਜਿੰਨੀਆਂ ਬੀਬੀਆਂ ਹਨ ਉਹ ਨਾਲ ਹੋ ਕੇ ਭੋਜਨ ਮੁਕਾਨ ਦੀ ਸੇਵਾ ਦੇ ਵਿੱਚ ਹਿੱਸਾ ਲੈਣਗੀਆਂ। ਇਸੇ ਤਰ੍ਹਾਂ ਉੱਪਰਲੇ ਰਾਮਪੁਰ ਤੋਂ ਰਾਮਪੁਰ ਧਾਮ ਔਰ ਰਾਮਪੁਰ ਕਲਾਂ ਦੋਨਾਂ ਨਗਰਾਂ ਤੋਂ 12 ਬੀਬੀਆਂ ਜਿਹੜੀਆਂ ਹਨ ਬੱਚੀਆਂ ਹਨ ਇਹ ਪਾਠ ਦੀ ਸੇਵਾ ਦੇ ਵਿੱਚ ਆਪਣੀ ਡਿਊਟੀ ਨਿਭਾਉਣਗੀਆਂ। ਇਹਨਾਂ ਦੇ ਵਿੱਚ ਉੱਪਰਲੇ ਰਾਮਪੁਰ ਤੋਂ ਅਮਰਜੀਤ ਕੌਰ, ਜਸਵਿੰਦਰ ਢਿੱਡਾ ਇਹ ਦੋਨੇ ਪਾਠੀਆਂ ਨੂੰ ਕਿਹੜੇ ਕਿਹੜੇ ਲਾਉਣੇ ਹਨ ਇਹਨਾਂ ਦੀ ਜ਼ਿੰਮੇਵਾਰੀ ਹੈ। ਹੇਠਲੇ ਰਾਮਪੁਰ ਤੋਂ ਸ਼ਰਨਜੀਤ ਕੌਰ ਔਰ ਇਹਨਾਂ ਦੋਨੇ ਹੀ ਮਿਲ ਕੇ ਦੂਜੀਆਂ ਬੱਚੀਆਂ ਨੂੰ ਪਾਠ ਦੀ ਸੇਵਾ ਵਾਸਤੇ ਲਾਉਣਗੀਆਂ। ਪਾਠ ਦੀ ਸੇਵਾ ਦੇ ਵਿੱਚ ਸਹੀ ਉਚਾਰਨ ਕਰਨ ਵਾਲੇ ਪਾਠੀ ਹੀ ਸੇਵਾ ਵਿੱਚ ਲੱਗਣਗੇ ਔਰ ਇੱਥੇ ਜਿਹੜੀ ਪਾਠ ਦੀ ਸੇਵਾ ਹੈ ਬੰਦੀਸ਼ਵਰ ਮਹਾਰਾਜ ਦੇ ਦਰਬਾਰ ਵਿੱਚ ਜਿਹੜੇ ਸੇਵਾਦਾਰ ਹਨ ਬੰਦੀਸ਼ਵਰ ਮਹਾਰਾਜ ਦਰਬਾਰ ਵਿੱਚ ਪਾਠੀ ਸੇਵਾਦਾਰ ਜਿਹੜੇ ਹਨ ਪਾਠੀ ਦਾ ਸ਼ਕਤੀ ਹੋਣਗੇ ਇਸ ਪ੍ਰਬੰਧ ਨੂੰ ਸੰਭਾਲਣ ਵਾਸਤੇ ਰਾਮਨਾਥ ਕਾਣੇਵਾਲ, ਪ੍ਰਦੀਪ ਕੁਮਾਰ ਪਡੋਰੀ, ਯਸਪਾਲ ਕਾਣੇਵਾਲ ਔਰ ਇਹਨਾਂ ਦੇ ਨਾਲ 4 ਪਾਠੀਆਂ ਨੂੰ ਪੁਰਾਣੀ ਹੋਰ ਸੇਵਾ ਕਰਨ ਵਾਸਤੇ ਗੁਰਦਿਆਲ ਸ਼ਾਮ ਲਾਲ ਜਾਂ ਇਹਨਾਂ ਦੇ ਹੋਰ ਸੇਵਾਦਾਰ ਇਹ ਸਾਰੀ ਪਾਰਟੀ ਬੰਦੀਸ਼ਵਰ ਦੇ ਦਰਬਾਰ ਦੀ ਸੇਵਾ ਦੀ ਸਾਰੀ ਡਿਊਟੀਆਂ ਨਿਭਾਉਣਗੇ। ਸੋ ਮੈਂ ਟਾਈਮ ਤਾਂ ਦੇਖੋ ਲੱਗਿਆ ਹੈ ਲੇਕਿਨ ਮੈਂ ਸਾਰੇ ਸੇਵਾਦਾਰਾਂ ਨੂੰ ਇਸ ਵੇਲੇ ਇਹ ਸੂਚਨਾ ਦੇ ਰਿਹਾ ਹਾਂ ਕਿ ਜਿਹਨਾਂ ਜਿਹਨਾਂ ਦੇ ਨਾਮ ਬੋਲੇ ਗਏ ਮੈਨੂੰ
ਜਿਹਨਾਂ ਜਿਹਨਾਂ ਨੂੰ ਜ਼ਿੰਮੇਵਾਰੀ ਲਾਈ ਗਈ ਹੈ, ਉਹਨਾਂ ਦੇ ਨਾਲ ਦੂਸਰੇ ਸੇਵਾਦਾਰ ਹੋਰ ਜਿਹੜੇ ਹਨ ਉਹ ਨਾਲ ਮਿਲ ਕੇ ਸੇਵਾ ਕਰਨਗੇ ਸਾਡੇ ਬੰਦੀ ਛੋਲ ਮਹਾਰਾਜ ਦੇ ਦਰਬਾਰ ਵਿੱਚ, ਜਿੱਥੇ ਆਪਣੀ ਹੋਰ ਸੇਵਾ ਚੱਲਦੀ ਹੈ। ਇੱਥੇ ਇੱਕ ਸਿਆਣੇ ਸਾਡੇ ਟੈਸੀ ਮੈਂਬਰ 5-7 ਜਿਹੜੇ ਹਨ ਉਹ ਸਵਾਗਤ ਸਮਿਤੀ ਹੈ ਜਿਹੜੀ ਕਿ ਕੁਟੀਆ ਸਵਾਮੀ ਸਾਧਨਾ ਮਹਾਰਾਜ ਦੇ ਤਪਸਥਾਨ ਦੇ ਮੋਹਰੇ ਬੈਠੇ ਹੋਣਗੇ, ਜਿਹਨਾਂ ਦੇ ਨਾਲ ਹਰ ਤਰ੍ਹਾਂ ਦਾ ਅਸੀਂ ਸਮਾਗਮ ਦੇ ਵਿੱਚ ਸੰਪਰਕ ਕਰਕੇ ਉਹਨਾਂ ਤੋਂ ਆਪਣਾ ਸਮਾਧਾਨ ਲੈ ਸਕਦੇ ਹਾਂ। ਹਰ ਤਰ੍ਹਾਂ ਦੇ ਨਾਲ ਸਾਡੇ ਟ੍ਰਸਟੀ ਜਿਹੜੇ ਹਨ ਧੰਨ ਚੰਦ ਜੀ ਬੁੱਧਗੜ੍ਹ ਤੋਂ, ਇਸੀ ਤਰ੍ਹਾਂ ਹੋਰ ਵੀ ਸੇਵਾਦਾਰ ਹਨ ਜਿਹਨਾਂ ਵਿੱਚ ਅਮਰਜੀਤ ਚੌਧਰੀ ਗੁਰਬਾਣੀ ਤੋਂ, ਦਰਸ਼ਨ ਲਾਲ ਮਾਜੌੜ ਤੋਂ, ਹਨੂੰਮਾਨ ਨਾਥ ਸੁਨਾਲੇ ਤੋਂ, ਅਮਰਜੀਤ ਸਿੰਘ ਸੁਨਾਲੇ ਤੋਂ, ਹਰੀਕ੍ਰਿਸ਼ਨ ਮਹਿਸਲੇ ਤੋਂ, ਇਹਨਾਂ ਦੇ ਨਾਲ ਹੋਰ ਸੇਵਾਦਾਰ ਜਿਹੜੇ ਹਨ ਉਹ ਸਵਾਗਤ ਸਮਿਤੀ ਦੇ ਰੂਪ ਵਿੱਚ ਸੇਵਾ ਨਿਭਾਉਣਗੇ। ਸਵਾਮੀ ਸੰਤਰਾ ਮਹਾਰਾਜ ਦੀ ਕੁਟੀਆ ਦੇ ਅੱਗੇ ਉਹ ਹਾਜ਼ਰ ਰਹਿਣਗੇ। ਸੋ ਜਿਹਨਾਂ ਜਿਹਨਾਂ ਦੀਆਂ ਨੀਤਾਂ ਬਣੀਆਂ ਹਨ ਮੈਂ ਵਾਰ ਵਾਰ ਸਪੀਕਰ ਵਿੱਚ ਸ਼ਾਇਦ ਇੱਕ ਅੱਧੀ ਵਾਰੀ ਹੋਰ ਵੀ ਬੋਲਿਆ ਜਾਵੇ। ਔਰ ਡਿਊਟੀ ਜਿਹੜੀ ਹੈ ਉਹਦੇ ਵਿੱਚ ਧਿਆਨ ਦੇਣਾ ਹੈ, ਜੋ ਡਿਊਟੀ ਤੋਂ ਅੱਗੇ ਪਿੱਛੇ ਹੁੰਦਾ ਹੈ ਉਹਦਾ ਵੀ ਪੂਰਾ ਖਿਆਲ ਰੱਖਿਆ ਜਾਵੇਗਾ, ਉਹਦਾ ਵੀ ਨਾਂ ਫਿਰ ਸਪੀਕਰ ਵਿੱਚ ਬੋਲਿਆ ਜਾਵੇਗਾ ਕਿ ਇਸਨੇ ਡਿਊਟੀ ਕਾਮੀ ਸੀ ਲੇਕਿਨ ਡਿਊਟੀ ਦਿੱਤੀ ਨਹੀਂ ਹੈ ਜੀ, ਕਿਉਂਕਿ ਸੇਵਾਦਾਰ ਦਾ ਧਰਮ ਹੈ ਸਭ ਸੇਵਕ ਧਰਮ ਕਠੋਰਾ, ਸੇਵਕ ਧਰਮ ਦਾ ਕਠੋਰ ਹੈ ਲੇਕਿਨ ਸੇਵਾਦਾਰ ਨੂੰ ਪਰਮੇਸ਼ਵਰ ਕਹਿੰਦੇ ਹਨ ਕਿ ਮੁਕਤਾ ਮਾਲ ਪ੍ਰਾਪਤ ਹੁੰਦਾ ਪਾਵੇ ਮੁਕਤਾ ਮਾਲ। ਸੋ ਮੁਕਤਾ ਮਾਲ ਪ੍ਰਾਪਤ ਕਰਨ ਵਾਸਤੇ ਥੋੜ੍ਹੀ ਜਿਹੀ ਹਿੰਮਤ ਕਰਨ ਦੀ ਲੋੜ ਹੈ। ਸੋ ਪਰਮੇਸ਼ਵਰ ਨੂੰ ਸ਼ਹਿਰ ਦੇ ਦਰਬਾਰ ਵਿੱਚ ਇਹ ਸੇਵਾਦਾਰ ਹਨ, ਇਹਨਾਂ ਦੀ ਗੁੜੀਆਂ ਲੱਗੀਆਂ ਹਨ, ਇਹਦੇ ਨਾਲ ਜਿਹੜੀਆਂ ਭੋਜਨ ਪਹੁੰਚਾਉਣ ਦੀ ਸੇਵਾ ਹੈ ਉਹਦੇ ਵਿੱਚ ਬੀਬੀਆਂ ਜਿਹੜੀਆਂ ਹਨ ਉਹਨਾਂ ਵਿੱਚ ਕੁਛ ਮੂਰਤੀਆਂ ਬਣਾਏ ਗਏ ਹਨ। ਮੈਂ ਜੇ ਸਾਰਿਆਂ ਦਾ ਹਨੂੰਮਾਨ ਬੋਲਣਾ ਬਹੁਤ ਦੇਰ ਲੱਗੀ ਹੈ ਅਤੇ ਜੋ ਜੋ ਵੀ ਮੁੱਖ ਰੂਪ ਦੇ ਵਿੱਚ ਲਿਖੇ ਗਏ ਹਨ ਬੀਬੀਆਂ ਭੋਜਨ ਪਹੁੰਚਾਉਣ ਦੀ ਸੇਵਾ ਦੇ ਵਿੱਚ ਉਹ ਦੂਸਰੇ ਸਾਰਿਆਂ ਨੂੰ ਵੀ ਲਾ ਕੇ ਭੋਜਨ ਦੀ ਸੇਵਾ ਨੂੰ ਲਗਾਤਾਰ ਬਣਾਉਣਗੀਆਂ। ਐਸੀ ਮੇਰੀ ਸਾਰੇ ਸੇਵਾਦਾਰਾਂ ਨੂੰ ਬੇਨਤੀ ਹੈ। ਸੋ ਹੁਣ ਅਗਲੇ 6 ਸ੍ਰੀ ਅਖੰਡ ਪਾਠ ਪ੍ਰਾਰੰਭ ਕਰਦੇ ਹਨ। ਇਸ ਵਿੱਚ ਜਿੰਨੇ ਵੀ ਪਾਠੀ ਹਨ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸੰਕਟ ਦੇ ਨਾਲ ਗੁਰਗ੍ਰੰਥ ਕਿਰਪਾ ਨਿਧਾਨ ਦਾ ਜਾਪ ਕਰਦੇ ਹੋਏ ਸ਼ੁੱਧ ਉਚਾਰਨ ਕਰਨਗੇ, ਇੱਕ ਆਵਾਜ਼ ਵਿੱਚ ਬੋਲਣਗੇ ਤਾਂ ਕਿ ਸਾਹਮਣੇ ਬੈਠੀ ਹੋਈ ਸੰਗਤ ਜਾਂ ਬਾਹਰ ਦੂਰ ਦੂਰ ਤੱਕ ਛੋਟੀ ਸੰਗਤ ਜਿਹਨਾਂ ਨੂੰ ਪਾਠ ਸੁਣ ਕੇ ਆਨੰਦ ਆਵੇ, ਐਸਾ ਪਾਠ ਸਾਰੇ ਨੇ ਕਰਨਾ ਹੈ। ਜੈ ਜੈ ਜਗਦੀਸ਼, ਜੈ ਜੈ ਜਗਦੀਸ਼, ਜੈ ਜੈ ਜਗਦੀਸ਼,
Thank you.